ਹਾਂਜੀ ਗੁਰਦਾਸਪੁਰ ਵਾਲਿਓ, ਤੁਹਾਡੇ ਸ਼ਹਿਰ ਵਿੱਚ ਬਜਾਜ ਦੇ ਸਾਰੇ ਬਾਈਕ ਦੇ ਸਾਰੇ ਮਾਡਲ ਅਵੇਲੇਬਲ ਨੇ। ਪਲੈਟੀਨਾ 110 ਤੇ 98% ਤੱਕ ਦੀ ਫਾਈਨੈਂਸ ਸੁਵਿਧਾ ਅਵੇਲੇਬਲ ਹੈ। ਪੁਰਾਣੀ ਬਾਈਕ ਦੀ ਇੱਥੇ ਤੁਹਾਨੂੰ ਬੈਸਟ ਐਕਸਚੇਂਜ ਵੈਲਿਊ ਵੀ ਮਿਲੇਗੀ। ਪਲਸਰ ਬਾਈਕ ਦੇ ਸਾਰੇ ਮਾਡਲ ਅਵੇਲੇਬਲ ਨੇ। CNG ਬਾਈਕ ਖਰੀਦੋ 0 ਡਾਊਨ ਪੇਮੈਂਟ ਤੇ ਉੱਤੋਂ 10,000 ਤੱਕ ਦੀ ਛੂਟ ਲਵੋ, ਹੈ ਨਾ ਡਬਲ ਫਾਇਦਾ। ਬਾਕੀ ਬਜਾਜ ਸਕੂਟਰ ਚੇਤਕ ਦੇ ਸਾਰੇ ਰੰਗ ਤੇ ਸਾਰੇ ਮਾਡਲ ਵੀ ਅਵੇਲੇਬਲ ਨੇ। ਬਜਾਜ EV ਖਰੀਦਣ ਤੇ 5,000 ਤੱਕ ਦੀ ਸਬਸਿਡੀ ਵੀ ਮਿਲ ਰਹੀ ਹੈ। ਸੋ ਛੇਤੀ ਆਓ ਮਦਨ ਮੋਟਰ ਬਜਾਜ ਵਾਲਿਆਂ ਦੇ ਕੋਲ ਤੇ ਲੈ ਜਾਓ ਇਸ ਦੀਵਾਲੀ ਆਪਣੇ ਘਰ ਬਜਾਜ ਦੀ ਕੋਈ ਨਵੀਂ ਬਾਈਕ ਜਾਂ ਸਕੂਟਰ।